ਸਤਿ ਸ਼੍ਰੀ ਅਕਾਲ ਜੀ ਦੋਸਤੋ। ਅੱਜ ਦੀ ਵੀਡੀਓ ਲੈ ਕੇ ਆਏ ਜੀ ਸੁਪਰ ਸਪਲੈਂਡਰ ਮੋਟਰਸਾਈਕਲ ਹੈ। ਉਹਦੇ ਬੈਗ 'ਤੇ ਆਪਾਂ ਲਾਉਣੀਆਂ ਜੀ ਸਟੋਬ ਲੈਂਪ ਬਲੂ ਕਲਰ ਦੀਆਂ, ਅਤੇ ਆਓ ਦੇਖਦੇ ਹਾਂ ਜੀ। ਹਾਂਜੀ, ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ, ਅਤੇ ਜਿਨ੍ਹਾਂ ਲੋਕਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰਨ, ਅਤੇ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ ਜੀ। ਵਿਊ ਬਹੁਤ ਘੱਟ ਆ ਰਹੇ ਆ ਇਸ ਵੇਲੇ, ਅਤੇ ਧੰਨਵਾਦ ਜੀ।